चलो भाई वेलकम बैक टू न्यू व्लॉग। ते आज असी गए हैंगे मामिया ते हुण टाइम हो गया वा 3:10 हो गया। ते ओ जिहड़ा व्लॉग तुसीं लापरी दे चैनल ते देख लियो ते बाकी अहीं उत्थे गए सीगे ते अज मेरा व्लॉग आह जे बन गया तो ठीक आ, नहीं बनिया तो ना सही। ते मामे ते गए सी ते मामे दी कुड़ी ने जाणा सीगा कनेडा बाहर ते मामे ने सानू भी सद्दिया सीगा ते उत्थे असीं व्लॉग बनाया ते मामे उन्हां नूं भी वीडियो अपनियां बहुत वधिया लगदियां वा ते ओह LCD ते ला के वेंदे हुंदे, सानू बड़ी खुशी होई। सानू इह वी जी करदा सी जाण नूं ते थोड़ा दूर सी तां करके जाया नहीं गया ते बाद च अज रब्बू ही गल बन गई ते अज च गए। चलो गाइस कल दा ते व्लॉग देख लिया, उन्हें मामिया ते गए हैगे उत्थे ते मामे दी कुड़ी ने जाना हैगा कनेडा ते मतलब वह साडियां वीडियो वेखदे। मैं सिर्फ तुहानूं कल भी दस्या कि नहीं मैनूं याद नहीं आ ते वह साडियां वीडियो वेखदे, उन्हां नूं बहुत मज़ा आउंदा वेख के, वह LCD ते वेंदे हुंदे आ ते असीं पहलां भी जाना चाहुंदे सी पर वह दूर जारी दा करके जाया ही नहीं गया। तो 12-13 साल बाद असीं उत्थे गए सीगे ते हुण मैं पता की करदा पिया इत्थे आ देखो इधर रंग करता पाया मंजे नूं ते आ रंग कलर दस्यो किवें दा होया वा। वो कलर वाइट सीगा ते ये कलर आ ब्राउन बूहां दे जिवें दा साडी कोठी दे बूहे ना देखो सामने आ देखो आ जिवें दे बूहे आ तो उवें दा ही मैं इहदे ते रंग कीता वा। देखो बाद च मैं क्या सुक जिवें फिर परले बन्ने भी कर दूंगा तो फिर आपां इहनूं उणांगे। आलू उबले रख दिए क्योंकि रात नूं ना आलू वालियां रोटियां खाणियां वा, मतलब रात नूं नहीं शाम नूं अहीं खा लईदियां वा, 5:30 खा लईदियां वा ते इस करके आपां ना शाम नूं 5 बजे आलू वाली रोटियां बनावांगे ते आपां ना इत्थे आलू उबलने रख दिए हुणे। चलो गाइस इत्थे आपां आलू उबलने रख दिए ते शाम नूं आपां आलू वाली रोटियां बनावांगे ते उधर मैं ना आ जिहड़ा मंजा नहीं मतलब वैल्डिंग कर सकदे क्योंकि ये काफ़ी चिर हो गया। लापरीत मम्मी ने ना उत्ते गद्दे धोंदे पए सी, पटाका पै गया सी, मैं तुहानूं पिछले ब्लॉग 'च भी दस्सिया सीगा ते इह पहलां वैल्डिंग करवाउणा पैणा फिर उणिया जाणा, थोड़ा सुक जावे धुप्पे फिर आपां परला पासा कर दांगे। लापरी हुण गए चले चल गए आ शहर ते आपां अज आलू वालियां रोटियां भी पकाउणियां सी ते मतलब रात दी रोटी उहो ही आ ते पहले पहले आपां कहा भी मंजा उण लईए ते बीबी नूं बहुत पसंद आ मंजे उणने। हैं बीबी होर फिर हुण उण लईए मंजा जोगे कौन आणाउंगी फिर नाल साडे आउणा वा मेथों दा हथ जी जाउंदा नहीं पए नहीं तो मार के ते मंजे आउण उहनूं ढेरियां ला देणियां सी कि नहीं। चलो बई आ जिहड़ा वाण आपां उदण आह ही मंजे वाला वाण लाया हैगा, बहुत वधिया वाण आ, आपां पहलां भी जिहड़ा आउणिया सी ते आ हुण आपां आ बीबी वाण ला दईए ला दईए। कदी आउणिया मंजा अज तक? मैं तां हुण आउंदा नहीं, पहलां कदी आउणिया कि नहीं सच दस? नहीं नहीं आउणिया ते शौक इन्ना वा बस आउण दा ही शौक आ के उपर है ना। चलो जी लैट चल गई, असीं ना इत्थे करन लगे सीगे असी करन लगे इतने आलू हुण मैं बाले ही के देख लो ते आ देखो आपां आलू छिल लईए ते फिर आपां रोटियां लाउणे आ। आ बाले ही तुहानूं पता मैं दुपहरे छिल लईए आपां उदां। आ जिहड़ा कम्म जिहड़ा मैं अज करदा पिया ना अज कोई भी नहीं घरे, तुहानूं इह वी नहीं दस्सिया, डैडी हुणी जलंधर गए आ ते जलंधर भी औखा कम्म आ, बस ते जाणा पिया डैडी नूं, पता क्यों रस्ते विच पानी की दिक्कत है ना सतलुज का, तुहानूं पता पानी बहुत चढ़ गया तो ट्रेना बंद आ, मखू तो ही मुड़ जाती आ मतलब वापस फिर फिरोजपुर वाल नूं, इस करके बस से जाना पै डैडी नूं। तो रज्जी हुणी गए शहर ते उह शहर मतलब गए रज्जी कपड़े कुपड़े लैण गए रमन दे आपदे इदां ते किहदी वीडियो बनाउणी सी हुण आओ सामने आ जा बीबी जी दी वीडियो बनाउणी बोलो हुण कुछ तुहाडी आपे कहा वीडियो बनाओ बोलो भी सेवा कट्ठी करदे पए आ मेले दी। नेरा हो चलिया मम्मी फिर बस लाइट आ गई, हुण हवा भी चलूगी वधिया नजारे नाल, हुण आलू तां मैं सारे छिल लिया ते हुण आपां ना इहदे विच ना लून मिर्च हल्दी मसाला सब कुछ आपां ना मिक्स कर दईए कुट दईए। चलो बई मसाला तो कुटिया गया, हुण आपां ना इहनूं मिक्स कर दईए बई आ आलूआं नूं आपां फेण वाली लियाईए, इक आपां फेण वाली लै के आईए ना शहरों सच उहदे नाल फेणे आए आ मज़ा भी आऊगा, बाद च आपां मसाला पाउणे आ। गाइस आ जिहड़ी आ देख लो फेण वाली जिहड़ी लिआंदी सी, हुण आपां ना इहनूं ला लईए रैपर जिहे नूं। चलो भाई हुण आपां इहनूं पहले धो लिया ही क्योंकि नवी नवी है ना, साफ कर लईए फिर फेणे आ। आ बेस्ट चीज आ फेण नूं, वधिया चीज लिआंदी। पता नहीं किन्ने दी आई सी मैनूं याद नहीं,
ਸਵਾਦ ਦੇ ਅਨੁਸਾਰ ਹੀ ਪਾਵਾਂਗੇ ਆਪਾਂ ਮਸਾਲਾ ਮਸੂਲਾ ਲੂਣ ਮਿਰਚ ਜੋ ਵੀ ਹੈ ਸਾਰਾ ਕੁਝ ਰਲਿਆ ਹੋਇਆ ਇਹਨਾਂ ਨਾਲੋਂ ਜ਼ਿਆਦਾ ਹੋ ਜੇ ਪੱਖਾ ਥੋੜ੍ਹਾ ਦੂਰ ਹੋ ਗਿਆ ਮੰਮੀ ਹੁਣੀ ਕਹਿੰਦੇ ਇੱਥੇ ਨਹੀਂ ਰੋਟੀ ਲਾਉਣੀ ਆਪਾਂ ਇੱਥੇ ਲਾਈਏ ਹੁਣ ਇੱਥੇ ਲਾਉਣ ਲੱਗੇ ਆਲੂ ਵਾਲੀਆਂ ਭਰਾਵਾ ਨੰਗ ਜਾ ਤੂੰ ਤਾਂ ਨਾ ਇੱਥੇ ਮੋੜ 'ਤੇ ਵੀ ਨਹੀਂ ਗਏ ਸਾਡੇ ਸਲੋਅ ਕਰਦੇ ਇੱਥੋਂ ਮੁੜਦਾ ਨਾ ਜਦੋਂ ਫੁੱਲ ਭਜਾਉਂਦੇ ਜਾਣ ਕੇ ਰੋਡ 'ਚ ਜਦੋਂ ਸਗੋਂ ਮੋੜ ਆਉਂਦਾ ਉਦੋਂ ਜ਼ਿਆਦਾ ਤੇਜ਼ ਕਰ ਲੈਂਦੇ ਬਾਅਦ ਪਰ ਰੋਡ 'ਤੇ ਸਲੋਅ ਹੀ ਕਰ ਲੈਣ ਵਾਲੀਆਂ ਹੁਣ ਰੋਟੀਆਂ ਤਾਂ ਖਾ ਲੈਣੀਆਂ ਕਿਉਂਕਿ ਹਨੇਰਾ ਹੋ ਗਿਆ ਮਾੜਾ ਮਾੜਾ ਹੀ ਚਾਨਣ ਰਹਿ ਗਿਆ ਬਾਅਦ 'ਚ ਨਾ ਆਪਾਂ ਨੂੰ ਨਹੀਂ ਮੰਮੀ ਕਰਸ਼ ਆ ਪੂਰੇ ਅਤੇ ਬਾਅਦ 'ਚ ਆਪਾਂ ਨੂੰ ਸੈਰ ਕਰਨ ਵੀ ਜਾਣੀ ਪੈਣੀ ਆ ਸੈਰ ਵੀ ਕਰਕੇ ਆਵਾਂਗੇ ਕਿਉਂਕਿ ਹੁਣ ਲਾਪਰੀ ਨੂੰ ਮੈਂ ਕਿਹਾ ਵਾ ਦਹੀਂ ਵੀ ਲੈ ਆਉਣ ਨਾਲੇ ਦੂਜਾ ਵੀ ਲੈ ਆਉਣ ਲੱਸੀ ਸਭ ਕੁਛ ਆਪਾਂ ਲੱਸੀ ਦਹੀਂ ਲੱਸੀ ਨਾਲ ਖਾਵਾਂਗੇ ਰੋਟੀਆਂ ਇਹ ਇੱਧਰ ਪਾਤੀ ਆ ਅਤੇ ਹਾਂ ਦੇਖੋ ਇੱਕ ਆਲੂ ਵਾਲਾ ਪਰੌਂਠਾ ਲੈ ਗਿਆ ਵਾ ਵੇਖੋ ਇਹਦੇ ਵਿੱਚ ਆਲੂ ਤੁਹਾਨੂੰ ਦਿਖਦੇ ਹੀ ਹੋਣੇ ਆ ਕਿੱਡੇ ਘੈਂਟ ਲੱਗਦੇ ਪਏ ਅਤੇ ਮੈਂ ਕਿਹਾ ਦਹੀਂ ਦੂਈਂ ਆ ਜਾਵੇ ਸਭ ਕੁਛ ਲਾਪਰੀ ਹੁਣੀ ਗਏ ਵਾ ਨਾ ਸ਼ਹਿਰ ਮੈਂ ਉਹਨਾਂ ਨੂੰ ਕਿਹਾ ਦਹੀਂ ਲੈ ਆਇਓ ਪਹਿਲੀ ਵਾਰੀ ਅਸੀਂ ਵੈਸੇ ਤਾਂ ਕਈ ਸੋਚਿਆ ਚਾਨਣੇ ਲੱਥ ਜਾਣਗੇ ਆਲੂ ਤਾਂ ਬਾਲੇ ਹੀ ਹੋਏ ਸੀਗੇ ਤਾਂ ਹੁਣ ਸਬਜ਼ੀ ਕੋਈ ਬਣਾਈ ਨਹੀਂ ਆਲੂ ਦੇ ਬਾਲਣ ਚੱਕਰ 'ਚ ਅਸੀਂ ਮੰਜਾ ਹੀ ਆਉਂਦੇ ਰਹਿ ਗਏ ਥੋੜ੍ਹਾ ਲੇਟ ਹੋ ਗਏ ਅੱਜ ਤਾਂ ਮੰਜੇ ਤਾਂ ਫਿਰ ਵੀ ਨਹੀਂ ਕੰਮ ਥੋੜ੍ਹਾ ਸੂਤ ਆਇਆ ਅਤੇ ਟਿਕਾਣਾ ਬਾਈ ਚੇਂਜ ਕਰ ਲਿਆ ਇੱਥੇ ਲੈ ਆਉਂਦਾ ਕਿਉਂਕਿ ਇੱਥੇ ਪੱਖੇ ਦੀ ਹਵਾ ਬਹੁਤ ਵਧੀਆ ਆਉਂਦੀ ਨਾਲੇ ਇੱਥੇ ਚਾਨਣ ਵੀ ਜ਼ਿਆਦਾ ਵਾ ਉੱਥੋਂ ਨਾਲੇ ਉੱਥੇ ਹਨੇਰਾ ਜਿਹਾ ਸੀਗਾ ਅਤੇ ਇੱਥੇ ਹੁਣ ਪੱਖੇ ਦਾ ਕਰਕੇ ਅਸੀਂ ਇੱਥੇ ਆ ਗਏ ਹਾਂ ਹਵਾ ਵੀ ਵਧੀਆ ਚੱਲਦੀ ਪਈ ਆ ਇਹ ਸ਼ਾਇਦ ਤੁਹਾਨੂੰ ਨਵਾਏ ਸ਼ਹਿਰ ਦੀ ਪੱਖੇ ਦੀ ਪਰੇਸ਼ਾਨ ਕਰਦੀ ਹੋਵੇ ਹੈ ਨਾ ਬਾਕੀ ਆਪਾਂ ਮਜ਼ਾ ਵੀ ਗੈਸ ਪੱਖੇ ਨਾਲ ਹੀ ਆਉਂਦਾ ਉੱਦਾਂ ਸਾਨੂੰ ਹਵਾ ਵੀ ਨਹੀਂ ਆਉਣੀ ਇੱਥੇ ਅਤੇ ਇੱਥੇ ਨਾ ਕਿੰਨੀਆਂ ਰੋਟੀਆਂ ਮੈਂ ਵੀ ਪੱਕ ਗਈਆਂ ਵਾ 1 2 ਆਏ ਹਾਏ ਇੱਕ ਮਿੰਟ ਸੜੀ ਪਈ 3 4 5 ਇੱਕ ਮੈਂ ਖਾ ਵੀ ਗਿਆ ਪਹਿਲਾਂ ਹੀ ਲਓ ਬਈ ਦੇਖੋ ਇੱਧਰ ਦਹੀਂ ਤੁਸੀਂ ਘਰੇ ਹੀ ਵਾਧੂ ਪਿਆ ਸੀਗਾ ਅਤੇ ਮੈਂ ਸੋਚਿਆ ਵੀ ਹੈ ਨਹੀਂ ਗਾ ਤੁਸੀਂ ਸਗੋਂ ਲੈ ਕੇ ਵੀ ਨਹੀਂ ਆਏ ਲਾਪਰੀ ਹੋਣੀ ਦਹੀਂ ਘਰੇ ਹੀ ਹੈਗਾ ਤੇ ਇੱਧਰ ਹੁਣ ਰੋਟੀ ਖਾਂਦੇ ਹਾਂ ਆਪਾਂ ਬਈ ਚਲੋ ਗਾਇਸ ਅਸੀਂ ਸ਼ਹਿਰ ਗਏ ਹਾਂ ਜਿਸ ਕਾਰਨ ਤੇ ਮੰਮੀ ਨੇ ਦੋਨਾਂ ਨੇ ਵਲੌਗ ਬਣਾਇਆ ਇਹ ਵਾਲਾ ਰੋਟੀ ਆਲੂਆਂ ਵਾਲੀ ਰੋਟੀ ਆ ਦੇਖ ਲਓ ਇੰਨੀ ਸਵਾਦ ਆ ਨਾ ਰੋਟੀ ਆ ਦੇਖੋ ਟੁੱਟਦੀ ਕਿੱਦਾਂ ਮਤਲਬ ਵਾਲੀ ਸਵਾਦ ਆ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਦੇਖੋ ਘੈਂਟ ਚੀਜ਼ ਆ ਘੈਂਟ ਦਹੀਂ ਨਾ ਖਾਂਦਾ ਪਿਆ ਜਿਸ ਕਾਰਨ ਦਹੀਂ ਨਾਲ ਦੇ ਨਾਲ ਲੱਸੀ ਆ ਨਾਲ ਦਹੀਂ ਆ ਦਹੀਂ ਦੇ ਨਾਲ ਖਾਂਦੇ ਪਏ ਮਿਸੀਆਂ ਰੋਟੀਆਂ ਆਲੂ ਵਾਲੀਆਂ ਸੋਰੀ ਦੇਖੋ ਇੰਨਾ ਪੱਖਾ ਲਾਇਆ ਹੋਇਆ ਪੁਰਾਣੇ ਘਰ 'ਚ ਠੀਕ ਆ ਵਧੀਆ ਲੱਗਦਾ ਨਾ ਦੇਸੀ ਜਿਹਾ ਕੰਮ ਚਲੋ ਗਾਇਸ ਜਿਸ ਕਾਰਨ ਰੋਟੀ ਖਾ ਲਈ ਆ ਹੁਣ ਤੁਹਾਨੂੰ ਦੱਸਣਗੇ ਕਿਵੇਂ ਦੀ ਲੱਗੀ ਰੋਟੀ ਪੂਰੀ ਸਵਾਦ ਹੈ ਲੱਸੀ ਨੂੰ ਛੱਡ ਕੇ ਲੱਸੀ ਥੋੜ੍ਹੀ ਜਿਹੀ ਆਉਂਦੀ ਸੀ ਮੈਂ ਸੱਚ ਦੱਸਣਾ ਬਾਈ ਬਾਕੀ ਰੋਟੀਆਂ ਵੀ ਸਵਾਦ ਸੀ ਦਹੀਂ ਵੀ ਸਵਾਦ ਸੀ ਲੱਸੀ ਥੋੜ੍ਹਾ ਪਾਣੀ ਜਿਹਾ ਪਤਾ ਨਹੀਂ ਲੱਸੀ ਪਾਣੀ ਜਿਹਾ ਸੀਗਾ ਜ਼ਿਆਦਾ ਪਾਣੀ ਵੱਧ ਪੈ ਗਿਆ ਲੱਗਦਾ ਵੇਖੋ ਹੁਣ ਪੱਖਾ ਚੱਲਦਾ ਪਿਆ ਇੱਥੇ ਮਜ਼ਾ ਬਹੁਤ ਆਇਆ ਰੋਟੀ ਖਾ ਲਈ ਆਪਾਂ ਅਤੇ ਬਾਕੀ ਆਪਾਂ ਵਲੌਗ ਬਣਾਵਾਂਗੇ ਸਵੇਰੇ ਚਲੋ ਗਾਇਸ ਗੁੱਡ ਮਾਰਨਿੰਗ ਤਾਂ ਅਸੀਂ ਨਾ ਕੰਪਿਊਟਰ ਇੱਥੇ ਟਿਕਾਇਆ ਹੋਇਆ ਵਾ ਇੱਥੇ ਅਸੀਂ ਸੋਚਿਆ ਵੀ ਸਟੂਡੀਓ ਵੀ ਬਣਾਵਾਂਗੇ ਕਦੀ ਇਹ ਸਾਡਾ ਵਾ ਸਟੋਰ ਰੂਮ ਔਰ ਸੈੱਟ ਸੁੱਟ ਕਰਨ ਵਾਲਾ ਵਾ ਥੋੜ੍ਹਾ ਜਿਹਾ ਉੱਥੇ ਮਤਲਬ ਉਹ ਪਿਆ ਵਾ ਅਤੇ ਇਹ ਸਟੋਰ ਰੂਮ ਆ ਇੱਥੇ ਕੰਪਿਊਟਰ ਟਿਕਾਇਆ ਇਹਦੇ 'ਤੇ ਅਸੀਂ ਬਹੁਤ ਗੇਮਾਂ ਖੇਡੀਆਂ ਇੱਧਰ ਅਸੀਂ ਕੱਲ੍ਹ ਮੰਜਾ ਆਉਂਦੇ ਰਹੇ ਤਾਂ ਵਿੱਚ ਇਹ ਰੋਕਣਾ ਪਿਆ ਪਤਾ ਕਿਉਂ ਇੰਨਾ ਹੋਣਿਆ ਗਿਆ ਸੀਗਾ ਅਤੇ ਇਹ ਰੋਕਣਾ ਤਾਂ ਪਿਆ ਇੱਥੋਂ ਦੇਖੋ ਇੱਧਰ ਇਹ ਨਾ ਆਪੇ ਮੁੜ ਜਾਂਦਾ ਆ ਦੇਖੋ ਕਿਉਂਕਿ ਇਹਦੀ ਖਿੱਚ ਪੈਂਦੀ ਅੱਗੇ ਉਹਨਾਂ ਨੇ ਨਟਾਂ ਨਾਲ ਕੱਸਿਆ ਹੋਇਆ ਸੀ ਉਹ ਅਲੱਗ ਚੀਜ਼ ਸੀਗਾ ਅਤੇ ਅਸੀਂ ਆਪਦੇ ਹਿਸਾਬ ਨਾਲ ਉਹਨਾਂ ਲੱਗੇ ਹਾਂ ਨਾੜ ਥੋੜ੍ਹੀ ਅਸੀਂ ਕਿਹਾ ਕੱਸਣੇ ਤਾਂ ਇੱਥੋਂ ਅਸੀਂ ਸੋਚਿਆ ਵੀ ਵੈਲਡਿੰਗ ਕਰਾ ਦਾਂਗੇ ਆਹ ਪੁਆਇੰਟ ਇੱਧਰੋਂ ਤਾਂ ਉੱਧਰੋਂ ਦੇਖੋ ਸਾਡੇ ਗਾਇਸ ਬੂਹੇ ਦੇ ਹੈਂਡਲ ਨਾ ਆਪੇ ਟੁੱਟ ਗਏ ਇੱਥੋਂ ਮਤਲਬ ਪਤਾ ਨਹੀਂ ਕੀ ਆਪੇ ਨਿਕਲ ਗਏ ਕਿੱਲ ਕੁੱਲ ਮਾੜੇ ਸੀਗੇ ਪਤਾ ਨਹੀਂ ਦੇਖਦੇ ਕਹਿੰਦੇ ਸੀ ਵਧੀਆ ਕੰਪਨੀ ਹੈ ਗੰਦ ਸੀ ਅਤੇ ਇਹ ਮਤਲਬ ਲੈ ਗਏ 3-4 ਦਿਨ ਹੋ ਗਏ ਇੱਦਾਂ ਹੀ ਅਤੇ ਇੱਥੇ ਸਾਨੂੰ ਸਪੰਜ ਲਾਉਣੀ ਪਈ ਕਿਉਂਕਿ ਆਹ ਵੱਜਦਾ ਵਾ ਉੱਦਾਂ ਬਾਅਦ ਨਿਕਲਦਾ ਨਹੀਂ ਦੇਖੋ ਇੱਧਰ ਉਹਦਾ ਵਿੱਚ ਖੁੱਭਦਾ ਨਾ ਅਸੀਂ ਵੀ ਹੁਣ ਸਪੰਜ ਜੀ ਲਾਤੀ ਵੀ ਤਾਂ ਕਰਕੇ ਵੀ ਆਹ ਬੂਹਾ ਇੱਦਾਂ ਵੱਜੇ ਨਾ ਨਹੀਂ ਤਾਂ ਉਹ ਖੁੱਭੀ ਜਾਂਦਾ ਸੀ ਅੱਗੇ ਆਹ ਗਾਇਸ ਨਵੀਆਂ ਚਾਦਰਾਂ ਲੈ ਕੇ ਆਏ ਦੱਸਿਓ ਕਿਵੇਂ ਦੀਆਂ ਲੱਗੀਆਂ ਗਾਇਸ ਤੁਸੀਂ ਦੱਸਿਓ ਇਹਨਾਂ 'ਚੋਂ ਸੋਹਣੀ ਕਿਹੜੀ ਆ ਮੈਨੂੰ ਜਿਹੜੀ ਸੋਹਣੀ ਲੱਗੀ ਆ ਮੈਂ ਦੱਸਦਾ ਮੈਨੂੰ ਆਹ ਸੋਹਣੀ ਲੱਗੀ ਆ ਤੁਸੀਂ ਦੱਸਿਓ ਤੁਹਾਨੂੰ ਆਹ ਸੋਹਣੀ ਲੱਗੀ ਜਾਂ ਉਹ ਸੋਹਣੀ ਲੱਗੀ ਆ ਇੱਥੇ ਹੁਣ ਮੰਮੀ ਹੁਣੀ ਲਾਉਣ ਲੱਗਿਆ ਹੁਣ ਦੇਖੋ ਇੱਧਰ ਆਲੂ ਵਾਲੀਆਂ ਰੋਟੀਆਂ ਰਾਤ ਬਚ ਗਏ ਨਾ ਆਲੂ ਸੁੱਕੇ ਅਤੇ ਆਲੂ ਜਿਹੜੇ ਸੀਗੇ ਅਤੇ ਹੁਣ ਉਹ ਫਿਰ ਲੈਣ ਲੱਗੀਆਂ ਸਵੇਰੇ ਅਸੀਂ ਨਾ ਵੈਲਡਿੰਗ ਕਰਾਉਣ ਚੱਲੇ ਹਾਂ ਵਿੱਚੋਂ ਮਤਲਬ ਹੁਣ ਤਾਂ ਫੋਲਡ ਹੋ ਜਾਂਦਾ ਨਾ ਤਾਂ ਵੇਖੋ ਕਿੱਦਾਂ ਬਣ ਗਿਆ ਵਾਹਣ ਹੁਣ ਅਸੀਂ ਕਿਹਾ ਵੀ ਮੰਜੇ ਜਿਹੜੇ ਵੈਲਡਿੰਗ ਕਰਾ ਦਈਏ ਆਹ ਜਿਹੜਾ ਇੱਥੇ ਪੈਂਪ ਲੱਗਣਾ ਇਹ ਵੀ ਲਵਾ ਦਿੰਦੇ ਹਾਂ ਹੈ ਨਾ ਇਹ ਵੀ ਲੈ ਹੀ ਚੱਲਦੇ ਹੁਣ ਅਸੀਂ ਰੇਹੜੀ ਪਾ ਦੇਣ ਲੱਗੇ ਹਾਂ ਸਭ ਮੰਜੇ ਕਰਾ ਦੇਣੇ ਅੱਜ ਉਹ ਵੀ ਆਪਾਂ ਕਰਾ ਲਿਆਉਂਦੇ ਹਾਂ ਅਤੇ ਇੱਕ ਕੋਠੇ 'ਤੇ ਉੱਦਾਂ ਦਾ ਫੋਲਡ ਪਿਆ ਉਹ ਵੀ ਕਰਾ ਲਿਆਉਂਦੇ ਉਹਦੇ 'ਤੇ ਵੈਲਡਿੰਗ ਕਰਾ ਦਿੰਦੇ ਦੇਖੋ ਅਸੀਂ ਮੰਜੇ ਲਈ ਜਾਂਦੇ ਹੁਣ ਰੇਹੜੇ 'ਤੇ ਮਗਰ ਪਾ ਕੇ ਅਤੇ ਦੂਜਾ ਮੋਟਰਸਾਈਕਲ ਖਰਾਬ ਸੀ ਆਹ ਅਸੀਂ ਵਧੀਆ ਮੋਟਰਸਾਈਕਲ ਦੇ ਮਗਰ ਅੱਜ ਫੜ ਕੇ ਬੈਠੇ ਹੋਏ ਹਾਂ
चलो बी हूँ आप वेल्डिंग करा लगे मांझा इतों और काम पक्का हो जूगा करते करते पक्का तैयार करते हैं मंजे मंजे करते जसकरन ने फीलो गाइस केसर बदाम मौसम बहुत वधिया हो गया ना चलो असि ना मंजे वेल्डिंग करा के लिया हुणे ते हुण व्लॉग दा एंड कर दिए बई बाद च मंजे होणगे सारे होंगे ने खत्म कर देने सारे जिन्हें मंजे है हूँ के रख देने घर चलो जो वधिया लगा ब्लॉग लाइक शेयर सबसक्राइब कर दो देखो मौसम किड्डा घैंट होया पिया हुण जो वधिया लगा ब्लॉग लाइक शेयर सबसक्राइब कर दो मिलांगे अगले ब्लॉग दे विच बाय।